हेलो। हेलो हाँ जी, ठीक हाँ। बस में लगी तोलना, बस 5 मिनट मैं हो गई है तैयार, बस मैं निकल लगी हूँ। मम्मी को मार ला ला कोई बहाना बुना जा। डैडी ने तो दो मैं कहता है कि मैं दवाई लैन चली हूँ। बस मैं आ गई हूँ, इन्हें देखना हूँ। हाँ हाँ चल ठीक, ओके। और ना करियो फोन। बार बन रहा है? मेरे तो इरादा बन रहा है फिर चवाल में जाना नहीं। क्यों? उत्थे सूट दिते है बनने से अपने किरण दे, मेरे सियाल वाले दे। मैं चल लै गई जाके। अच्छा तो उन्हें मनप्रीत ले जा नाल। मनप्रीत ने कितने मेरे ना जाना, वो तो अगे चुप चुप जी रही है बस। नहीं वो आखन डई ना सवेरे भी मैं दवाई लैन जाना वो, तो जे नहीं जाना हूँ होवे दवाई ना तो, उहदे मेरे नाल को चल नहीं जा। कहा दवाई लैन जाण दा कुछ भी। उन्हें तुहानू नहीं ना कहिंदी आदी मैं ठीक नहीं कि मैं दवाई लैन जाना। अच्छा मैं तो ना नू के बैठा अखबार पढ़ रहा हूं। तू मम्मी मैं चली जी दवाई लैन हर चवाल। मेरी गल सुन, तू ही मेनू लै जा। नहीं मम्मी मैं बस आ गई, मैं अद्धे घंटे च आ गई हां, तुसीं ते डैडी चल जाओ। सूट सीने दिते हैगे ते लियाउणे हैगे। नहीं मम्मी मेरा नहीं टाइम हैगा, तुसीं डैडी नाल आ जाओ। जदों मैं आ जाऊंगी ना घर उदों चाहो। हुण दसो पहला हुण इन्हें तेल बालना स्कूटरी च, ते मगर अहीं उहनूं मोटरसाइकिल ते बालांगे, ते सरफा कित्थों होना साडे घर दा। ऐदां नहीं ना खर्चे पता लगन दिंदे। चल कोई नहीं ना होगा तो कुड़ी जी आजूगी फिर आप उदो चल जाएंगे। ये मेरा ख्याल है बीमार का करके को स्कूटरी दो सवारियां लेके नहीं चलनी होनी, ता ही करके आंदी होनी है। चलनी क्यों नहीं गी स्कूटरी है? चलनी क्यों नहीं जान के अत कर दे आगे। नहीं नहीं दुखी करना वा के गल का दी चार चपेरे परेशान ही करना। चल कोई नहीं तू ना परेशान हो, कोई गल नहीं गी न्याणे इदा कर देंदे। चल लै आउंदे दवाई नू आप, चल चलते फिर कोई नहीं। चलो ठीक है मैं सब्जी धरी है फिर वेखा। हाँ चल वेख ला यार। ਬਹੁਤ ਸਾਲ ਤੱਕ ਨਾ ਕੁੜੀ ਨੂੰ ਬਹੁਤ ਜ਼ਿਆਦਾ ਵਧੀਆ। ਥੈਂਕ ਯੂ ਦੀਦੀ, ਮੈਂ ਕੋਈ ਆ ਰਿਹਾ ਸਾਨ ਕਦੀ ਨਹੀਂ ਭੁੱਲ ਸਕਦੀ। ਨਹੀਂ ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਬਹੁਤ ਕਰਦਾ ਇੰਨਾ ਨਹੀਂ ਕਰਦਾ ਤੂੰ। ਨਹੀਂ ਚਲੋ ਵੀ ਦੀਦੀ ਤੁਸੀਂ ਭੈਣ ਭਰਾ ਕਰਕੇ ਕਿਹਾ ਸੀ ਕਿ ਇਦਾਂ ਚਲੋ ਗੱਲ ਕਰਦੀ ਆ ਤੇ ਉਹਦੇ ਕਰਕੇ ਮੈਂ ਵੀ ਗੱਲਾਂ ਕਰਦਾ ਪਈਦੇ ਆ। ਨਹੀਂ ਨਾਲੇ ਪਤਾ ਕੀ ਐਜੂਕੇਸ਼ਨ ਦਾ ਬੜਾ ਫਰਕ ਪੈਂਦਾ ਵਾ, ਉਹਦੀ ਐਜੂਕੇਟਡ ਹੀ ਕਿ ਤੇ ਚਲੋ ਅੱਖੇ ਵੀ ਲੱਗ ਗਿਆ ਨਾ। ਹਾਂਜੀ ਤੇ ਬਹੁਤ ਵਧੀਆ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਗਿਆ। नहीं चलो कोई गल नहीं, मेरे करके ताडे घर विच चलो कोई भी जिहड़ी प्रॉब्लम ही सही होगी, इस तो बद के की है ना। मैं तुहानू भी जे किते मेरी जरूरत महसूस होगी मैं जोड़दी होगी, अपने भैन भरा समझ के कभी भी सानू तुसीं कह सकदे। ठीक है कोई नहीं दीदी, जरूर भाजी दी भी किते लोड़ होगी मैं दसांगी जरूर। नहीं नहीं बस खाना तो मैं कुछ नहीं खा लो खाना बेकरी वाले दी दुकान वा। अच्छा इतने बहुत वधिया समान मिलता, जलंधर वाले दी लवली वाले दी मठियाई भी इतों मिल जाती है। केक काक लेने हो ना पार्टी पुल्टी से जन्मदिन से, तो केक भी बड़े वधिया मिलते हैं। देख लीए पहले समान ले आईए गाड़ियों, समान लेकर फिर वेख लीने। केक वाले की दुकान भी है। मनप्रीत बैठी है गल्ला करन दे, उधर देखो आओ ये करन दी है इत्थे। हैं मेरा नाम मजोल बोलता नहीं कहते तुम सारे कठे बैठे है काम की आए सानू फिकर पिया कर मुड़ी दवाई लैन गई है हजे तक मुड़ी नहीं गई। मैं तो
ਪੁੱਤ ਮੈਂ ਤੈਨੂੰ ਬੜਾ ਸਿਆਣਾ ਸਮਝਿਆ ਸੀ ਤੇ ਤੁਸੀਂ ਉੱਥੇ ਕੀ ਪਲਾਨ ਗਾਉਣ ਡਈਆਂ? ਗਲਤ ਆਪਾਂ ਸਿਆਣੀ ਕੀਤੀ, ਮਾੜੀ ਗਲਤ ਕੀਤੀ ਕੋਈ ਤੁਹਾਨੇ ਕੀਤੀ ਤੇ ਚਲੋ ਕੋਈ ਨੀ ਗੀ, ਤੇ ਇਹ ਤੇ ਸਾਨੂੰ ਘਰ ਆਉਂਦੀ ਹੈ ਵੀ ਮੇਰੇ ਨਾਲ ਮਨਜੋਤ ਬੋਲਦਾ ਨੀ ਗਾ, ਕਰਦਾ ਨੀ, ਉੱਥੇ ਤੁਸੀਂ ਬੈਠੇ ਸੀ ਤੇ ਉਹ ਸਾਨੂੰ ਨੀ ਪਤਾ ਲੱਗਣ ਡਿਆ ਵੀ ਇਹ ਕੀ ਡਰਾਮਾ ਜਿਹਾ ਚੱਲਣ ਡਿਆ। ਡਰਾਮਾ ਚੱਲਣ ਡਿਆ ਇਹ ਕਿ ਤੁਸੀਂ ਕੁੜੀ ਵਿਆਹ ਗਏ ਕਿਸੇ ਦੀ, ਉਹਨੂੰ ਸੁੱਕਣੇ ਪਾਇਆ ਵਾ। ਨਹੀਂ ਪੁੱਤ, ਸੁੱਕਣੇ ਹੀ ਕੀ ਉਹਨੂੰ ਪਾਇਆ, ਹਰ ਇੱਕ ਸਹੂਲਤ ਮਿਲਣ ਡਈ ਆ, ਕੋਈ ਗੱਲ ਨੀ ਇਹੋ ਜਿਹੀ। ਕਿਹੜੀ ਗੱਲ ਤੋਂ ਸੁੱਕਣੇ ਪੈ ਗਈ ਆ ਕੁੜੀ? ਕੁੜੀ ਦੀ ਕਿਹੜੀ ਰੀਝ ਨੀ ਪੂਰੀ ਹੋਣ ਡਈ? ਸਾਰਾ ਕੁਛ ਤਾਂ ਲੈ ਕੇ ਦੇਣ ਡੇ, ਸੂਟ ਨਾਲ ਸੂਟ ਲੈ ਕੇ ਦਿੰਦੇ ਆ ਜਦੋਂ ਕਿਸੇ ਪੈਸੇ ਦੀ ਲੋੜ ਪੈਂਦੀ। ਮੇਰੇ ਤੋਂ ਬਗੈਰ ਡੈਡੀ ਕਹਿੰਦੇ ਰਹਿੰਦੇ ਪੈਸਾ ਦੇ ਕੁੜੀ ਨੂੰ, ਪੈਸਾ ਦੇ ਕੁੜੀ ਨੂੰ। ਕਿਹੜੀ ਚੀਜ਼ ਦੀ ਘਾਟ ਰਹਿੰਦੀ ਆ? ਤੁਹਾਡੇ ਜਵਾਈ ਦੀ ਲਾਈਫ ਦੇ ਵਿੱਚ ਦੂਸਰੀ ਆਈ ਸੀ ਪਏ ਸੁੱਕਣੇ ਕਿ ਨਹੀਂ ਪਏ? ਪਏ ਸੀ ਨਾ, ਬਸ ਉਹੀ ਅਹਿਸਾਸ ਕਰਾਉਣ ਲਈ ਅਸੀਂ ਤੁਹਾਨੂੰ ਆ ਸਾਰਾ ਕੁਛ ਡਰਾਮਾ ਕੀਤਾ ਸੀਗਾ। ਤੇ ਅਸੀਂ ਤੇ ਧੰਨਵਾਦ ਕਰਦੇ ਹਾਂ ਇਹ ਦੀਦੀ ਦਾ, ਜਿਹਨੇ ਸਮਝਿਆ, ਜਿਹਨੂੰ ਮੈਂ ਆਪਣਾ ਦੁੱਖ ਦੱਸਿਆ ਕਿ ਮੇਰੇ ਮਨਜੋਤ ਨੇ ਮੈਨੂੰ ਇਹਨਾਂ ਨਾਲ ਮਿਲਾਇਆ ਕਿ ਮਨਪ੍ਰੀਤ ਰੋਜ਼ ਦੁਖੀ ਦੁਖੀ ਰਹਿੰਦੀ ਆ। ਮੇਰੇ ਕੋਲ ਤੇ ਕਿਰਨ ਦਾ ਦੁੱਖ ਝੱਲਿਆ ਨੀ ਜਾਂਦਾ, ਤੁਸੀਂ ਮੇਰੀ ਮੰਨਦੇ ਤੇ ਹੈ ਨੀ ਕਿ ਕੁਛ ਵੀ। ਫਿਰ ਇਹਨਾਂ ਨੇ ਕਿਹਾ ਕਿ ਚੱਲ ਮੈਂ ਤੇਰਾ ਸਾਥ ਦਿੰਦੀ, ਨਹੀਂ ਤੇ ਕੌਣ ਆਪਣੀ ਝੂਠੀ ਬਦਨਾਮੀ ਕਰਾਉਂਦਾ ਸੀ। ਮੇਰੇ ਨਾਲ ਵੀ ਚਲੋ ਮਨਪ੍ਰੀਤ ਨੇ ਗੱਲ ਕੀਤੀ ਕਿ ਏਦਾਂ ਮੇਰੀ ਗੱਲ ਕਰਦੀ ਆ ਤੇ ਕਰੋ। ਫਿਰ ਇਹਨਾਂ ਦੇ ਚਲੋ ਕਹਿਣ ਤੇ ਮੈਂ ਵੀ ਮੰਨ ਗਈ, ਤੇ ਪਰ ਮੈਨੂੰ ਵੀ ਹੋਇਆ ਕਿ ਲੋਕ ਗੱਲਾਂ ਕਰਨਗੇ, ਪਰ ਫਿਰ ਵੀ ਮੈਂ ਕਿਹਾ ਚਲੋ ਮੇਰੇ ਕਰਕੇ ਕਿਸੇ ਦੀ ਜ਼ਿੰਦਗੀ ਬਚ ਜਾਏ ਤੇ ਮੈਨੂੰ ਕਰ ਲੈਣਾ ਚਾਹੀਦਾ ਇਹ ਕੰਮ। ਫਿਰ ਮੈਂ ਇਹਨਾਂ ਦੇ ਬਾਰ ਬਾਰ ਕਹਿਣ ਤੇ ਮੰਨ ਲਿਆ। ਮੈਂ ਕਿਹਾ ਚਲੋ ਕੋਈ ਗੱਲ ਨੀ, ਜੇ ਮੇਰੇ ਕਰਕੇ ਕਿਸੇ ਦੀ ਜ਼ਿੰਦਗੀ ਬਚਦੀ ਹੈ ਤੇ ਚਲੋ ਮੈਂ ਇਹ ਕੰਮ ਕਰ ਲੈਂਦੀ ਹਾਂ। ਚਲ ਕੋਈ ਨੀ, ਤੂੰ ਵੀ ਅੱਖਾਂ ਖੋਲ ਦਿੱਤੀਆਂ ਸਾਡੀਆਂ, ਕੋਈ ਗੱਲ ਨੀ, ਉਹ ਤੇ ਕੋਈ ਗੱਲ ਨੀ। ਪਰ ਜਿੰਨਾ ਚਿਰ ਤੱਕ ਆਣ ਕੇ ਗੱਲ ਦਾ ਪਤਾ ਨੀ, ਪਰ ਦੁੱਖ ਤੇ ਲੱਗਦਾ ਸੀ ਨਾ ਸਾਨੂੰ। ਹਾਂਜੀ, ਉਹ ਤੇ ਹੈ, ਦੁੱਖ ਤੇ ਹੁੰਦਾ ਹੀ ਆ ਵੇਖ ਕੇ। ਇਹ ਆ ਵੀ ਚਲੋ ਇਹ ਗੱਲ ਅਸੀਂ ਕਈ ਮੰਨਦੇ ਇਸ ਗੱਲ ਨਾਲ ਵੀ ਅਸੀਂ ਕਿਸੇ ਦੀ ਧੀ ਨਾਲ ਖਿਲਵਾੜ ਕੀਤੀ ਹੈ ਜ਼ਿੰਦਗੀ ਨਾਲ। ਹਾਂਜੀ, ਤੇ ਹੋ ਤੇ ਸਾਡੇ ਕੋਲ ਮਾੜਾ ਹੀ ਗਿਆ ਸੀ, ਪਰ ਇਹ ਆ ਵੀ ਹੁਣ ਗਲਤੀ ਸਾਡੇ ਕੋਲ ਹੋਈ ਆ, ਪਰ ਇਹ ਕਹਿੰਦੇ ਨਹੀਂ ਹੋਈ।
ਮੈਨੂੰ ਕਹਿੰਦਾ ਵੀ ਰਿਹਾ ਮੁੰਡਾ ਵੀ ਨਹੀਂ ਮੰਮੀ ਮੇਰਾ ਉੱਥੇ ਸਾਰਾ ਕੁਛ ਬਣਿਆ ਵਾ ਵਿਆਹ ਵੀ ਆ ਬੱਚੇ ਵੀ ਆ ਤੇ ਮੈਂ ਨੀ ਸਾਰੇ ਲੋਕਾਂ ਦੇ ਹੁੰਦੇ ਆ ਕਈ ਲੋਕੀ ਆ ਵੀ ਜਾਂਦੇ ਆ ਘਰਾਂ ਨੂੰ ਚੱਲ ਅੱਛਾ ਸਾਡੇ ਲਾਗੇ ਵੀ ਆਸਰਾ ਚਾਹੀਦਾ ਵਾ ਅਸੀਂ ਕੀ ਵੇਖੀਏ ਇੱਥੇ ਘਰ ਵਿੱਚ ਪਰ ਆਂਟੀ ਚਲੋ ਤੁਹਾਨੂੰ ਵੀ ਵੇਖਣਾ ਚਾਹੀਦਾ ਨਾ ਜਦੋਂ ਗੁਰਵਿੰਦਰ ਨੇ ਤੁਹਾਨੂੰ ਸਾਰੀ ਗੱਲ ਦੱਸੀ ਸੀ ਤੇ ਤੁਸੀਂ ਵੀ ਅੱਗੋਂ ਸੋਚਦੇ ਨਾ ਕਿਸੇ ਵਿਚਾਰੀ ਦੀ ਧੀ ਦੀ ਬਗਾਨੀ ਦੀ ਲਿਆ ਕੇ ਤੁਸੀਂ ਜ਼ਿੰਦਗੀ ਖਰਾਬ ਕਰਤੀ ਉਹੋ ਹੀ ਨੀ ਆਪਣਾ ਸੁੱਖ ਵੇਖ ਲਿਆ ਤੇ ਉਹਦਾ ਨਾ ਦੇਖਿਆ ਤੁਹਾਨੂੰ ਬਹੁਤ ਵੱਡੀ ਹੋਈ ਆ ਪੁੱਤ ਹਾਂਜੀ ਗਲਤੀ ਦਾ ਅਹਿਸਾਸ ਹੋਇਆ ਹੁਣ ਪੁੱਤ ਸਾਨੂੰ ਬਹੁਤ ਤਗੜਾ ਤੇ ਕੀ ਕਰ ਉਹੀ ਨਾ ਅੰਕਲ ਕਹਿੰਦੇ ਨਾ ਜਦੋਂ ਆਪਣੇ ਨਾਲ ਬੀਤਦੀ ਪਤਾ ਉਦੋਂ ਲੱਗਦਾ ਹਾਂਜੀ ਤੇ ਇਦਾਂ ਨਹੀਂ ਹੀ ਚਾਹੀਦੀ ਸਾਨੂੰ ਕਰਨੀ ਹਾਂਜੀ ਤੇ ਮੈਨੂੰ ਵੀ ਮੇਰੇ ਵੱਲੋਂ ਵੀ ਤੇ ਮਨਜੋਤ ਵੱਲੋਂ ਵੀ ਤੁਹਾਨੂੰ ਸੌਰੀ ਆ ਕੁੜੀਆਂ ਨੂੰ ਹੁੰਦਾ ਵੀ ਮੇਰਾ ਘਰ ਵਾਲਾ ਬਾਹਰ ਗਿਆ ਵਾ ਤੇ ਉਹ ਆਊਗਾ ਮੈਂ ਏਦਾਂ ਕਰੂੰਗੀ ਮੈਂ ਏਦਾਂ ਜਾਊਂਗੀ ਅਸੀਂ ਇੱਥੇ ਜਾਵਾਂਗੇ ਮੈਂ ਆਹ ਚੀਜ਼ਾਂ ਪਾਉਂਗੀ ਕਿੰਨਾ ਚਾਅ ਜਿਹਾ ਹੁੰਦਾ ਜੀ ਸ਼ੌਕ ਹੁੰਦਾ ਬੱਚੇ ਨੂੰ ਤੇ ਸਾਨੂੰ ਵੀ ਪਤਾ ਉਹ ਧੀ ਦੇ ਚਾਅ ਜਿਹੜੇ ਉਹਦੇ ਮਨ ਦੇ ਵਿੱਚ ਦੱਬੇ ਆ ਤੇ ਇਹ ਆ ਵੀ ਚਲੋ ਮਾਲਕ ਕਿਰਪਾ ਕਰਦੇ ਗੁਰਵਿੰਦਰ ਆ ਜੇ ਘਰ ਦੇ ਸਭ ਕੁਝ ਠੀਕ ਹੋ ਜਾਣਾ ਹੁਣ ਦਿਨ ਘਲਾਉਣਾ ਬਣਦਾ ਵੀ ਇੰਨਾ ਟਾਈਮ ਹੋ ਗਿਆ ਉਹਨਾਂ ਨੂੰ ਪਿੱਛੋਂ ਕੁੜੀਆਂ ਉਹਨਾਂ ਦੀ ਕਿੰਨੀ ਵੱਡੀ ਹੋ ਗਈ ਮਗਰੋਂ ਮਨ ਡਰਾਉਣਾ ਪੈਣਾ ਫੇਰ ਜੀ ਕਰਨਾ ਹੀ ਕੰਮ ਚੁੱਕਣੇ ਕਦਮ ਇਹੋ ਜਿਹਾ ਮਨਪ੍ਰੀਤ ਦੀਦੀ ਤੁਸੀਂ ਏਦਾਂ ਕਰਿਓ ਮੇਰੇ ਲਈ ਚਾਹ ਰਹਿ ਨੀ ਦਿਓ ਮੈਂ ਨੀ ਜੇ ਪੀਨੀ ਮੈਂ ਲੇਟ ਹੋਣ ਲਈ ਮੈਂ ਘਰ ਜਾਣਾ ਆ ਥੋੜੀ ਜੀ ਪੀ ਲਿਓ ਨਹੀਂ ਨਹੀਂ ਦੀਦੀ ਤੁਸੀਂ ਰਹਿਣ ਦਿਓ ਹੁਣ ਤੇਰੇ ਕੋਲ ਤਾਂ ਪੀਲਾ ਥੋੜੀ ਜੀ ਬਣ ਜਾਣੀ ਆ ਨਹੀਂ ਅੰਕਲ ਮੈਂ ਚਾਹ ਪੀਨੀ ਨੀ ਜੇ ਹੈਗੀ ਅੱਛਾ ਹਾਂਜੀ ਮੈਂ ਲੇਟ ਹੋਣ ਦੀ ਚਲੋ ਠੀਕ ਆ ਆਂਟੀ ਫਿਰ ਮੈਂ ਚੱਲ ਜਿੱਥੇ ਨਾ ਟਾਈਮ ਲੱਗਾ ਚਾਹ ਪੀ ਕੇ ਜੀ ਨਹੀਂ ਨਹੀਂ ਬਾਜੀ ਬਾਤ ਹੁਣ ਲੇਟ ਹੋ ਗਈ ਹੁਣ ਮੈਂ ਹੁਣ ਜਾਂਦੀ ਜੇ ਚਲੋ ਠੀਕ ਆ ਚਲ ਕੋਈ ਨਹੀਂ ਪੁੱਤ ਮਨਜੋਤ ਛੱਡ ਕੇ ਆ ਮੈਂ ਚਲ ਮੈਂ ਛੱਡ ਉਹਨਾਂ ਨੂੰ ਹਾਂ ਚਲੋ ਠੀਕ ਹੈ ਚੰਗਾ ਠੀਕ ਆ ਪੁੱਤ ਬਹੁਤ ਰੋਟੀ ਖਾ ਕੇ ਚਲ ਜੀ ਸ਼ਾਮਾਂ ਚਲ ਜਾਂਦੀ ਹੈ ਨਹੀਂ ਆਂਟੀ ਮੈਂ ਹੁਣ ਲੇਟ ਹੋਣ ਦੀ ਜੀ ਕੋਈ ਨਹੀਂ ਫਿਰ ਕਿਤੇ ਆਵਾਂਗੇ ਫਿਰ ਬੈਠੇ ਆਂਦੀ ਜਾਂਦੀ ਨਹੀਂ ਮੇਰੇ ਧੀ ਚੰਗਾ ਬਹੁਤ ਬਹੁਤ ਧੰਨਵਾਦ ਮੇਰੇ ਪੁੱਤ ਦਾ ਹੈ ਚੰਗਾ ਪੁੱਤ ਵਧੀਆ ਚੰਗਾ ਚਲ ਆ ਜਾ ਹਾਂਜੀ ਚਲੋ ਠੀਕ ਹੈ ਜੀ ਚੰਗਾ ਪੁੱਤ ਹਾਂਜੀ ਚੜੀ ਗਈ ਵਿਚਾਰੀ ਆਹ ਚਾਹ ਆਂਦੀ ਮੈਂ ਨਹੀਂ ਪੀਣੀ ਹਾਂ ਧਰ ਆਈ ਆ ਮੈਂ ਚਾਹ ਤੇ ਮੈਂ ਕਹਿ ਘਰ ਰੋਟੀ ਖਾ ਕੇ ਚਲ ਜੀ ਕਹਿੰਦੇ ਨੇ ਮੈਂ ਛੇਤੀ ਪੜੀ ਆ ਆਹੋ ਫਿਰ ਹਰ ਇੱਕ ਨੂੰ ਕਾਲੀ ਹੁੰਦੀ ਆ ਅਗਲੇ ਦਿਨ ਵੀ ਟਲਨ ਤੇ ਆਇਆ ਹੁੰਦਾ ਚਲ ਮਨਜੋਤ ਨੂੰ ਨੇ ਕਹ ਤੂੰ ਛੱਡਿਆ ਵਿਚਾਰੀ ਨੂੰ ਘਰ ਪਰ ਅੱਦਾਂ ਮੰਮੀ ਜਿੱਦਾਂ ਤੇ ਹੀ ਰੈਸਟੋਰੈਂਟ ਕੀਤਾ ਹੀ ਨਾ ਐਦਾਂ ਨਹੀਂ ਕਰੀਦਾ ਹੁੰਦਾ ਪਤਾ ਜੇ ਕੁੜੀ ਮੁੰਡਾ ਬੈਠਿਆ ਹੁਣ ਜ਼ਰੂਰੀ ਤੇ ਨਹੀਂ ਵੀ ਉਹ ਗਲਤੀ ਹੋਣ ਦੋਸਤ ਵੀ ਹੋ ਸਕਦੇ ਆ ਉਹ ਤਾਂ ਜ਼ਮਾਨਾ ਨਹੀਂ ਨਾ ਇਹ ਗੱਲ ਮੰਨਦਾ ਪਰ ਡੈਡੀ ਜੀ ਮੰਨਣਾ ਚਾਹੀਦਾ ਨਾ ਜਿੱਦਾਂ ਮਤਲਬ ਆਪਾਂ ਲੋਕੀ ਕਾਲਜ ਵਿੱਚ ਪੜ੍ਹੇ ਆ ਨਾ ਸਾਨੂੰ ਨੀ ਲੱਗਦਾ ਕਿ ਅਸੀਂ ਕੁੜੀ ਮੁੰਡੇ ਆ ਜਾਂ ਕਿੱਦਾਂ ਇਹ ਜਿਹੜੀਆਂ ਗੱਲਾਂ ਹੁੰਦੀਆਂ ਵਾ ਨਾ ਦਸਵੀਂ ਜਾਂ ਪਲੱਸ ਟੂ ਤੱਕ ਇਹ ਵਾਲੀਆਂ ਚੀਜ਼ਾਂ ਦਾ ਕਰੇਜ ਹੁੰਦਾ ਵਾ ਵੀ ਕੁੜੀ ਆ ਮੁੰਡਾ ਵਾ ਇਸੇ ਲਈ ਕਹਿੰਦੇ ਆ ਨਾ ਜੇ ਕਾਲਜ ਜਾਓ ਤਾਂ ਬੜੀ ਨੌਲੇਜ ਮਿਲਦੀ ਆ ਪੁੱਤ ਇਹ ਆ ਨਾ ਪਹਿਲਾ ਜ਼ਮਾਨਾ ਹੋ ਰਹੀ ਨਾ ਹੁਣ ਕਰ ਬੰਦਾ ਕੀ ਸਕਦਾ ਅਸੀਂ ਪਹਿਲੇ ਜ਼ਮਾਨੇ ਚ ਪੜ੍ਹੇ ਹੁਣ ਸਾਰੀ ਦੁਨੀਆ ਥੋੜਾ ਪੜ੍ਹੀ ਲਿਖੀ ਪੁੱਤ ਹੁਣ ਕੋਈ ਸਾਡੇ ਵਰਗਾ ਦੇਸੀ ਚਲਜੂ ਉਹਨੇ ਵੇਖ ਕੇ ਆਖਣਾ ਫਲਾਨੇ ਦੀ ਕੁੜੀ ਫਲਾਨੇ ਦਾ ਮੁੰਡਾ ਇੱਦਾਂ ਉੱਦਾਂ ਤਾਂ ਡਰੀਦਾ ਵਾ ਕਿ ਹੋਰ ਤਾਂ ਗੱਲ ਕੋਈ ਨੀ ਤੇ ਬਾਕੀ ਹੁਣ ਰਹਿੰਦੀਆਂ ਖੁੰਦੀਆਂ ਅੱਖਾਂ ਸੁੱਖ ਨੇ ਖੋਲ ਦਿੱਤੀਆਂ ਹਾਂਜੀ ਸਾਰਾ ਕੁਝ ਦੱਸਤਾ ਬਹੁਤ ਵਧੀਆ ਦੱਸਿਆ ਉਹਨੇ ਤੇ ਸਾਨੂੰ ਵੀ ਅਹਿਸਾਸ ਹੋ ਗਿਆ ਸਾਨੂੰ ਵੀ ਪਤਾ ਲੱਗ ਗਿਆ ਵੀ ਸਭ ਕੁਝ ਚੰਗਾ ਵਾ ਤੇ ਕਿਉਂ ਪੁੱਤ ਫਿਰ ਤੇ ਵੀ ਕਿਉਂ ਸ਼ੱਕ ਕਰਨਾ ਤੁਸੀਂ ਸਗੋਂ ਚੰਗਾ ਕੀਤਾ ਸਾਨੂੰ ਦੱਸ ਕੇ ਇਹ ਗੱਲਾਂ ਨਹੀਂ ਤੇ ਆਪਾਂ ਤੇ ਉਹੀ ਨੇਰੇ ਸੁੱਤੇ ਰਹਿਣਾ ਸੀਗਾ ਹਾਂਜੀ ਤੇ ਇਹ ਆ ਵੀ ਹੁਣ ਪਤਾ ਲੱਗਾ ਤੇ ਤਾਂ ਹੀ ਮੁੜ ਕੇ ਸਿਮ ਲਿਆਂਦੀ ਆਪਾਂ ਸਿਮ ਲੈ ਕੇ ਫੇਰ ਜੱਬ ਕੀਤੇ ਆ ਹੁਣ ਕਹਿੰਦਾ ਤਾਂ ਹੈਗਾ ਮੈਂ ਆਉਣਾ ਵਾ ਹਨਾ ਵੀ ਕਿਹੜਾ ਛੇਤੀ ਬਣ ਜਾਂਦਾ ਚੱਲ ਜਿੰਨੇ ਚਿਰ ਚ ਵੀ ਆਉਂਦਾ ਵਾ ਵਾਪਸ ਤੇ ਮੁੜੇ ਮੁੜੂਗਾ ਪੁੱਤ ਹੁਣ ਤੇ ਸਾਨੂੰ ਇੱਦਾਂ ਗੱਲਾਂ ਕਰਕੇ ਠੰਡ ਪੈ ਗਈ ਵੀ ਜਿੱਦਾਂ ਉਹਨੇ ਹੁਣ ਵੀ ਆ ਜਾਣਾ ਉਹਨੇ ਸਾਡਾ ਤੇ ਧਿਆਨ ਹੀ ਬੂਹੇ ਵੱਲ ਰਹਿੰਦਾ ਵਾ ਕਿਹੜਾ ਵੇਲਾ ਛੇਤੀ ਘਰ ਆਵੇ ਤੇ ਆਪਣੇ ਘਰ ਵਸਣ ਰਸਣ ਤੇ ਸਾਡਾ ਘਰ ਫੇਰ ਹੱਸਦਾ ਵਸਦਾ ਹੋ ਜਾਵੇ ਹਾਂਜੀ ਮਨ ਨੂੰ ਨਾ ਇੱਕ ਚਾਅ ਜਿਹਾ ਮਿਲੂਗਾ ਸਕੂਨ ਮਿਲੂਗਾ ਤੇ
ਫਿਰ ਸਾਰੇ ਦੁੱਖ ਤਕਲੀਫਾਂ ਦਾ ਚੇਤਾ ਭੁੱਲ ਜਾਣਾ। ਗੱਲ ਇਹ ਵੀ ਜਿੰਨੇ ਕੋਈ ਦੁੱਖਾਂ ਮਨ ਨੂੰ ਲੱਗੇ ਆ ਉਹ ਵੀ ਸਾਰੇ ਲੱਥ ਜਾਣੇ ਆ। ਮਨਜੋਤ ਵੀ ਫਿਰ ਸਹੀ ਕਹਿੰਦਾ ਸੀ, ਕਹਿੰਦਾ ਵੀ ਜ਼ਿੰਦਗੀ ਤੇ ਬਰਬਾਦ ਹੋਈ ਹੈ ਨਾ ਦੋਵਾਂ ਕੁੜੀਆਂ ਦੀ ਹੋਈ ਹੈ। ਉਧਰ ਲਈ ਭਾਵੇਂ ਆਪਣੀ ਮਰਜ਼ੀ ਨਾਲ ਛੱਡੇ ਭਾਵੇਂ ਨਹੀਂ ਛੱਡੇ, ਉਹਨੇ ਤੇ ਪਰ ਆਪਣਾ ਘਰ ਵਸਾਇਆ ਸੀਗਾ ਨਾ, ਉਹਨੇ ਵਸਾ ਕੇ ਵੀ ਇੱਥੇ ਆਪਣਾ ਘਰ ਤੇ ਇੱਧਰ ਵੀ ਵਸਾ ਲਿਆ ਘਰ ਤੇ ਜ਼ਿੰਦਗੀ ਤੇ ਉਹਦੀ ਨੂੰ ਤੇ ਕੁਛ ਨਹੀਂ ਹੋਇਆ। ਗੁਰਵਿੰਦਰ ਜੀ ਨੂੰ ਮੁੰਡੇ ਤੇ ਚਲੋ ਵੀ ਮਨ ਨੂੰ ਸਮਝਾ ਹੀ ਲੈਂਦੇ ਆ, ਤੇ ਕੁੜੀ ਦੀਆਂ ਕੁੜੀਆਂ ਤੇ ਦੋਵੇਂ ਹੋਈਆਂ ਨਾ। ਹੁਣ ਦੂਜੀ ਵੀ ਵੇਖਾ ਨੂਰ ਵੀ ਨਿਆਣੇ ਵੀ ਜਾਂਦੀ ਆ, ਉਹ ਦੂਸਰੀ ਵੀ ਨਿਆਣਿਆਂ ਵਾਲੀ ਤੇ ਵੀ ਨਿਆਣੇ ਵਾਲੀ ਏਦਾਂ ਏਦਾਂ ਹੀ ਆ। ਚਲੋ ਲੈ ਪੁੱਤ, ਕਿੰਨੀਆਂ ਸੋਹਣੀਆਂ ਹੁਣ ਨਿਆਣੇ ਗੱਲਾਂ ਕਰਦੇ। ਪਹਿਲਾਂ ਤਾਂ ਸਾਨੂੰ ਉਹਨਾਂ ਨੇ ਝੋਲਾ ਹੀ ਲਾ ਛੱਡਿਆ, ਅੱਖਾਂ ਖੋਲ ਦਿੱਤੀਆਂ। ਹੋਰ ਸਾਡੀ ਕੁੜੀ ਕਿਤੇ ਏਦਾਂ ਦੀ ਥੋੜੀ ਆ। ਸੋਹਣੀ ਜਵਾਨ ਨੌ ਮਿਲ ਗਈ ਆ ਸਾਨੂੰ ਤੇ ਕਿੱਦਾਂ ਹੋਊਗੀ ਕਿੱਦਾਂ ਕਰਾਂਗੇ। ਪਰ ਇੱਕ ਗੱਲ ਹੈਗੀ ਤੁੰਦਰ, ਪਰ ਏਦਾਂ ਨੀ ਸਾਨੂੰ ਚਾਹੀਦਾ, ਤੈਨੂੰ ਵੀ ਦੱਸ ਦੇਣਾ ਚਾਹੀਦਾ ਸੀ ਵੀ ਉਹਦੇ ਬੱਚੇ ਵੀ ਹੈਗੇ ਆ। ਮੈਂ ਤਾਂ ਆਖਿਆ ਚੱਲ ਬਗਾਨੀ ਧੀ ਨਾਲ ਗਲਵਾੜ ਕੀਤੀ ਆ, ਮੈਂ ਤੁਹਾਡੇ ਕੋਲ ਵੀ ਲਕਾ ਰੱਖਿਆ ਕਿ ਮੈਂ ਤੁਹਾਡੇ ਕੋਲ ਵੀ ਗਲਤੀ ਦੀ ਮਾਫ਼ੀ ਮੰਗਦੀ ਆ, ਮੇਰੇ ਕੋਲ ਵੀ ਗਲਤੀ ਹੋਈ ਆ। ਜੇ ਤੁਹਾਨੂੰ ਦੱਸ ਦੀ ਖਰਿਆ ਤੁਸੀਂ ਕਹਿੰਦੇ, ਮੈਂ ਕਹਿੰਦਾ ਵੀ ਨਹੀਂ ਅਸੀਂ ਕਰਨਾ ਜ਼ਰੂਰ, ਉਹਦਾ ਉੱਧਰ ਹੋਇਆ ਤਾਂ ਸਾਨੂੰ ਕੀ ਲੋੜ ਇੱਧਰ ਕਰਨ ਦੀ, ਪਰ ਅਸੀਂ ਆਪਣੇ ਸੁੱਖ ਵਾਸਤੇ ਇੱਧਰ ਕਰ ਲਿਆ ਨਾ, ਸੁੱਖ ਵਾਸਤੇ ਕਰ ਲਿਆ ਕਿ ਮੈਂ ਮੇਰੇ ਪੁੱਤ ਦਾ ਆਸਰਾ ਬਣਿਆ ਰਹੂਗਾ ਇੱਥੇ, ਅਸੀਂ ਵੀ ਇੱਥੇ ਸੌਖੇ ਰਵਾਂਗੇ, ਉਹ ਵੀ ਕੁੜੀ ਵੀ ਚੱਲ। ਪਰ ਹੁਣ ਇਹ ਗੱਲ ਦਾ ਥੋੜੀ ਪਤਾ ਸੀਗਾ ਵੀ ਕੁੜੀ ਦੇ ਢਿੱਡ ਦੇ ਵਿੱਚ ਵਿਚਾਰਦੇ ਇੰਨਾ ਝੋਰਾ ਹੋਣਾ ਵਾ। ਚਲ ਅੱਛਾ, ਹੁਣ ਵੀ ਡੁੱਲਿਆ ਬੇਰਾਂ ਦਾ ਕੁਛ ਨੀ ਵਿਗੜਿਆ ਜੀ, ਮਾਲ ਕਿਰਪਾ ਕਰੇ ਦਾਤਾ, ਉਹ ਸੁੱਖ ਸੁੱਖਾ ਨਾ ਆਵੇ ਤੇ ਆਪਣੇ ਪਰਿਵਾਰ ਦੇ ਵਿੱਚ ਵਸੇ ਆਪਣੀ ਧੀ ਵੱਲ ਵੇਖੇ ਆਣ ਕੇ। ਮਾਲ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਡੀ ਧੀ ਵੀ ਸੌਖੀ ਰਵੇ ਤੇ ਸਾਡਾ ਪੁੱਤ ਨੂੰ ਵੀ ਸੌਖੀ ਰਵੇ। ਹਾਏ ਹਾਏ, ਭਾਜੀ ਵਾਲੀ ਵੀ ਹੱਦ ਹੀ ਹੋ ਗਈ, ਵੇਖ ਉਹਨੂੰ ਘਰੇ ਹੀ ਲਈ ਫਿਰਦੇ ਆ, ਦੀਦੀ ਵੀ ਨਹੀਂ ਕੋ ਜਾਂਦੀ ਭਲਾ, ਤਵਾ ਹੀ ਵਿੱਤਿਆ ਸਾਰਾ ਇਹਦੇ। ਸ਼ਰਮ ਹੀ ਨਹੀਂ ਹੈਗੀ ਮਾਸਾ, ਮਾੜੀ ਮੋਟੀ ਕਿਤੇ ਸਾਰੀ ਮਾਰੀ ਗਈ ਮੈਂ ਨੀ ਇਹਨਾਂ ਦੀ।